ਕਿੰਨੇ ਸੰਗਤਾਂ ਨੇ ਇਸ ਗੱਲ ਦੇ ਉੱਤੇ ਆਪਣੇ ਵੱਲੋਂ ਕਿਹਾ ਵੀ ਕੁਛ ਹੁਣ ਜੇ ਆਪਾਂ ਅਜੇ ਵੀ ਕੁਝ ਨਾ ਕਰ ਪਾਏ ਤੇ ਫਿਰ ਸਾਡਾ ਕਾਹਦਾ ਜੀਣਾ ਹੋ ਗਿਆ। ਜੇ ਹੁਣ ਵੀ ਨਾ ਜਾਗੇ ਤੇ ਫਿਰ ਸ਼ਾਇਦ ਅਸੀਂ ਕਦੀ ਜਾਗ ਨਹੀਂ ਪਾਵਾਂਗੇ। ਉਹ ਬੇਅਦਬੀ ਕਰਦਾ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਖਾਲਸੇ ਦੀ ਜਨਮ ਭੂਮੀ ਦੀ ਬੇਅਦਬੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਸ ਪਾਵਨ ਅਸਥਾਨ ਦੇ ਉੱਤੇ ਪ੍ਰਕਾਸ਼ਮਾਨ ਇੱਥੇ ਬੜੇ ਸਾਡੇ ਵੀਰ ਇੰਟੈਲੀਜੈਂਸ ਵਾਲੇ ਸਾਰੇ ਬੈਠੇ ਨੇ, ਇਹ ਜਾਣਦੇ ਹੋਣਗੇ। ਆਪਾਂ ਦੇਸ਼ ਦੇ ਸੰਵਿਧਾਨ ਦੀ ਗੱਲ ਕਰਦੇ ਹਾਂ, ਸੰਵਿਧਾਨ 'ਚ ਕਿੰਨੇ ਬਦਲਾਅ ਹੁਣ ਤੱਕ ਹੋ ਚੁੱਕੇ ਨੇ, ਕਿੰਨੇ ਕਾਨੂੰਨ ਨਵੇਂ ਬਣ ਚੁੱਕੇ ਨੇ। ਇੱਥੋਂ ਤੱਕ ਮੈਂ ਬੇਨਤੀ ਕਰਾਂ ਕਿ 295 ਇਹ ਧਾਰਾ ਜਿਹੜੀ ਹੈ, ਜਿਹੜੀ ਲੱਗਦੀ ਹੈ, ਜਿਹੜੀ ਇਸ ਦੁਸ਼ਟ 'ਤੇ ਵੀ ਲੱਗੀ ਹੈ ਜਾਂ ਹੋਰ ਵੀ ਕਈਆਂ 'ਤੇ ਲੱਗਦੀ ਹੈ, ਉਸ ਧਾਰਾ ਨੂੰ ਰੀਡਿਫਾਈਨ ਨਹੀਂ ਕੀਤਾ ਜਾ ਰਿਹਾ। ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ, ਪਿਛਲੇ ਦਿਨੀ ਜੋ ਇੱਕ ਹਿਰਦੇ ਵੇਦਕ ਘਟਨਾ ਇਸ ਸਥਾਨ 'ਤੇ ਵਾਪਰੀ ਹੈ, ਜੋ ਆਪ ਜੀ ਇਸ ਵੇਲੇ ਟੀਵੀ ਸਕਰੀਨਾਂ ਦੇ ਉੱਤੇ ਦੇਖ ਰਹੇ ਹੋ, ਇਹ ਐਸੀ ਧਰਤੀ ਹੈ ਜਿਹਨੂੰ ਯਾਦ ਕਰਕੇ ਜਾਂ ਜਿਹਦੇ ਦਰਸ਼ਨ ਕਰਕੇ ਕਿਤੇ ਸਾਲ ਦੇ ਕਿਸੇ ਸਮੇਂ ਵੀ ਕੋਈ ਸੰਗਤ ਇੱਥੇ ਆਉਂਦੀ ਹੈ ਨਾ, ਅਤੇ ਜਦੋਂ ਇਸ ਕੋਠੜੀ ਦੇ ਦਰਸ਼ਨ ਕਰਦੀ ਹੈ ਤਾਂ ਕਿਤੇ ਨਾ ਕਿਤੇ ਧਾਰ ਨਿਕਲ ਜਾਂਦੀ ਹੈ। ਦੁਨੀਆਂ ਭਰ ਤੋਂ ਸੰਗਤਾਂ ਦੇ ਜਜ਼ਬਾਤ ਜੁੜੇ ਨੇ, ਪਤਾ ਨਹੀਂ ਕਿੰਨੇ ਕੁ ਫੋਨ ਉਸ ਦਿਨ ਦੇ ਆ ਚੁੱਕੇ ਨੇ, ਅਤੇ ਕਿੰਨੇ ਕੁ ਸੰਗਤਾਂ ਨੇ ਇਸ ਗੱਲ ਦੇ ਉੱਤੇ ਆਪਣੇ ਵੱਲੋਂ ਕਿਹਾ ਵੀ ਕੁਛ ਹੁਣ ਜੇ ਆਪਾਂ ਅਜੇ ਵੀ ਕੁਝ ਨਾ ਕਰ ਪਾਏ ਤਾਂ ਫਿਰ ਸਾਡਾ ਕਾਹਦਾ ਜੀਣਾ ਹੋ ਗਿਆ। ਮੈਂ ਉਸ ਦਿਨ ਵੀ ਸੰਗਤ ਜੀ ਬੇਨਤੀ ਕੀਤੀ ਸੀ, ਕਿਉਂਕਿ ਸਮਾਂ ਇੱਦਾਂ ਦਾ ਜਜ਼ਬਾਤੀ ਹੋਣਾ ਕੁਦਰਤੀ ਹੈ, ਅਤੇ ਜਜ਼ਬਾਤ ਜਿਉਂਦਿਆਂ ਦੇ ਹੁੰਦੇ ਨੇ, ਮੁਰਦਿਆਂ ਦੇ ਥੋੜ੍ਹਾ ਜਜ਼ਬਾਤ ਹੁੰਦੇ ਨੇ। ਸੋ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਜੇ ਆਪਾਂ ਅੱਜ ਕੁਝ ਨਾ ਕਰ ਸਕੇ, ਅੱਗੋਂ ਆਪਾਂ ਹੁਣ ਇਹਨਾਂ ਨੂੰ ਡੱਕ ਨਾ ਸਕੇ ਤਾਂ ਫਿਰ ਸ਼ਾਇਦ ਸਾਡੇ ਕੋਲ ਕਦੀ ਵੀ ਨਾ ਡੱਕੀ ਜਾਏ। ਜੇ ਹੁਣ ਵੀ ਨਾ ਜਾਗੇ ਤਾਂ ਫਿਰ ਸ਼ਾਇਦ ਅਸੀਂ ਕਦੀ ਜਾਗ ਨਹੀਂ ਪਾਵਾਂਗੇ। ਸੋ ਇਕੱਤਰਤਾ, ਇਹ ਜੋ ਇਕੱਤਰਤਾ ਹੈ, ਬੇਅਦਬੀ ਦਰਦੀਆਂ ਦੀ ਇਕੱਤਰਤਾ, ਜਿਹੜਾ ਦਰਦ ਹੈ ਨਾ ਸਾਡੇ ਅੰਦਰ, ਸਾਰਿਆਂ ਦੇ ਅੰਦਰ ਦਰਦ ਹੈ, ਇਹਨੂੰ ਖਤਮ ਨਾ ਹੋਣ ਦਈਏ ਸੰਗਤ ਜੀ। ਇਸ ਵੇਲੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਜ਼ਰੀਏ, ਸੰਗਤ ਟੀਵੀ UK ਦੇ ਜ਼ਰੀਏ ਅਤੇ ਹੋਰ ਜਿਹੜਾ ਜਿਹੜਾ ਵੀ ਚੈਨਲ, ਕੋਈ ਪੇਜ, ਕੋਈ ਜੋ ਵੀ ਜਾਂ ਕੋਈ ਇੰਡੀਵਿਜੁਅਲ ਜਿਹੜਾ ਵੀ ਇਹਨੂੰ ਸ਼ੇਅਰ ਕਰਦਾ ਪਿਆ, ਅਸੀਂ ਸਮਝਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਆਵਾਜ਼ ਕੋਨੇ ਕੋਨੇ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇੱਕ ਕਹਿੰਦੇ ਨਾ ਸਿਰ ਤੋਂ ਪਾਣੀ ਲੰਘ ਗਿਆ। ਸੋ ਮੈਂ ਸਮਝਦਾ ਸਿਰ ਤੋਂ ਪਾਣੀ ਬੜੀ ਦੇਰ ਦਾ ਲੰਘ ਗਿਆ। ਸਿਰ ਤੋਂ ਪਾਣੀ ਤਾਂ ਉੱਦਣ ਹੀ ਲੰਘ ਗਿਆ ਸੀ ਜਿੱਦਣ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਉਹ ਘਟਨਾ ਵਾਪਰੀ ਸੀ। ਸਿਰ ਤੋਂ ਪਾਣੀ ਤਾਂ ਉੱਦਣ ਹੀ ਲੰਘ ਗਿਆ ਸੀ ਜਿੱਦਣ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਇੱਕ ਦੁਸ਼ਟ ਆਉਂਦਾ ਹੈ, ਚੰਗੀ ਭਲੀ ਵਧੀਆ ਗੱਡੀ ਦੇ ਵਿੱਚ ਆਉਂਦਾ ਹੈ, ਉੱਥੇ ਬੈਠ ਕੇ ਕਈ ਘੰਟੇ ਉਡੀਕ ਕਰਦਾ ਕਿ ਮੈਂ ਐਕੂਰੇਟ ਟਾਈਮ 'ਤੇ ਉਹ ਪਾਪ ਕੋ ਗੁਸਤਾਖੀ ਕਰਨੀ ਹੈ। ਉਹ ਬੇਅਦਬੀ ਕਰਦਾ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਖਾਲਸੇ ਦੀ ਜਨਮ ਭੂਮੀ ਦੀ ਬੇਅਦਬੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਸ ਪਾਵਨ ਅਸਥਾਨ ਦੇ ਉੱਤੇ ਪ੍ਰਕਾਸ਼ਮਾਨ ਇੱਥੇ ਬੜੇ ਸਾਡੇ ਵੀਰ ਇੰਟੈਲੀਜੈਂਸ ਵਾਲੇ ਸਾਰੇ ਬੈਠੇ ਨੇ, ਇਹ ਜਾਣਦੇ ਹੋਣਗੇ ਕਿ ਜੇ ਉਹ ਸਾਡਾ ਤਬਲੇ ਵਾਲਾ ਸਿੰਘ ਕਿਤੇ ਉਹ ਟਾਈਮਲੀ ਉੱਪਰ ਖੜਾ ਨਾ ਹੁੰਦਾ ਤੇ ਉਹਦੀ ਦਸਤਾਰ ਦੇ ਵਿੱਚ ਉਹ ਜਿਹਨੂੰ ਆਪਾਂ ਜਗਤ ਜੂਠ ਕਹਿੰਦੇ ਹਾਂ, ਉਹ ਸਿਗਰਟ, ਉਹ ਤੰਬਾਕੂ ਵਾਲੀ ਚੀਜ਼ ਜਿਹੜੀ ਸੀ ਉਹਦੀ ਦਸਤਾਰ ਨਾਲ ਲੱਗ ਕੇ ਤੇ ਉੱਥੇ ਗਿਰ ਗਈ, ਨਹੀਂ ਤੇ ਉਹਦਾ ਜੋ ਨਿਸ਼ਾਨਾ ਸੀ ਉਹ ਕਿਹਦੇ ਵੱਲ ਸੀ ਆਪਾਂ ਸਮਝ ਸਕਦੇ ਹਾਂ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਤੇ ਖਾਲਸੇ ਦਾ ਉਹ ਤਖ਼ਤ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਜਿੱਥੇ ਉਹ ਮੌਜ ਵਰਤੀ ਸੀ ਉੱਥੋਂ ਤੱਕ ਸਾਡੇ 'ਤੇ ਹਮਲਾ ਹੋ ਗਿਆ ਅਤੇ ਆ ਜਾ ਕੇ ਆਹ ਧਰਤੀ ਜਿਹਦੇ ਨਾਲ ਸਾਡੇ ਜਜ਼ਬਾਤ ਜੁੜੇ ਨੇ, ਅੱਜ ਦੇ ਨਹੀਂ ਜੁੜੇ ਸੰਗਤ ਜੀ, ਸਦੀਆਂ ਦੇ ਜੁੜੇ ਨੇ ਅਤੇ ਸਦਾ ਹੀ ਜੁੜੇ ਰਹਿਣੇ ਨੇ। ਅਤੇ ਇਸ ਧਰਤੀ ਦੇ ਉੱਤੇ ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ, ਉਹ ਦੁਮਾਲੇ ਜਿਹੜੇ ਲੱਥੇ ਨੇ ਉਹ ਗ੍ਰੰਥੀ ਸਿੰਘਾਂ ਦੇ ਜਾਂ ਪਾਠੀਆਂ ਦੇ ਨਹੀਂ ਲੱਥੇ, ਜਿਨ੍ਹਾਂ ਦੀ ਯਾਦ ਦੇ ਵਿੱਚ ਇੱਥੇ ਨਿਰੰਤਰ। ਮੈਨੂੰ ਭਾਈ ਸਾਹਿਬ ਜੀ ਦੱਸ ਰਹੇ ਸੀ ਕਿ ਜਦੋਂ ਤੋਂ ਗੁਰਦੁਆਰਾ ਸਾਹਿਬ ਸਥਾਪਿਤ ਹੈ, ਜਦੋਂ ਤੋਂ ਇਹ ਸਥਾਨ ਸਥਾਪਿਤ ਹੈ, ਨਿਰੰਤਰ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਪਈ ਹੈ ਨਿਰੰਤਰ। ਸਤਿ ਸ੍ਰੀ ਅਕਾਲ।
निरंतर श्री अखंड पाठ साहब की लड़ी जो चल रही है, पर एक दुष्ट ने एक पापी ने किड्डा वड्डा दुसाहस किया, लड़िया ही सिर्फ भंग नहीं हुई, दो श्री अखंड पाठ साहब सिर्फ भंग नहीं होए, वो दुमालिया के उत्ते अटैक होया। इस भावना लैके असी उदन भी पिछले दो तीन दिनों तो यही विचार चल रही सन, तो जिहड़ा ये प्रोग्राम रखिया क्योंकि दुनिया भर तो मैसेज आ रहे सी, फोन आ रहे सी, बड़ा दर्द महसूस किया, किन्ने किन्ने नहीं दर्द महसूस किया, इत्थे खड़ी पुलिस वालिया ने नहीं किया, इत्थे इंटेलीजेंस वालिया ने नहीं किया, इत्थे सेवादारा ने नहीं किया, इत्थे बाजार वालिया ने नहीं किया, किहड़ा किहड़ा शख्स है जिन्हें इस गल की पीड़ नहीं हुई। तो असी फिर महसूस किया कि आप इन्ने दर्दी हाँ, इन्ने आप दर्दी हाँ, लखां की तादाद असी दर्दी हाँ जिन्हों पीड़ होंगी है, तो पीड़ हुई है जिन्हें पीड़ हुई है, आप लखां की तादाद ते फिर क्यों ना कोई इदां दा कार्ज किया जाए कि इन्हां पापियां नूं सदा दे वास्ते नथ पै जाए, वो नथ पाउण दे वास्ते असीं जिहड़ा उपराला कर रहे हां कि एक ऐसा कानून कढ़िया जाए। उस दिन भी असीं एक फ्लैक्स पढ़ी हुई सी, उस फ्लैक्स नूं वेख के हर कोई अपना मतलब कढ सकदा है, जिदा की किसी की सोच होएगी। वह फ्लैक्स के उत्ते लिखा होया सी, सरकारो हुण तां शर्म करो, फाहे टंगन दा कानून कढ़ो। एक रोस सी सरकारां ते, आपां कानून की गल करते, कानून विच रहण की गल करते हाँ, आपां देश दे संविधान की गल करते हाँ, संविधान च किन्ने बदलाव हुण तक हो चुके ने, किन्ने कानून नवे बन चुके ने। इथों तक मैं बेनती करा कि 295 ए धारा जिहड़ी है, जिहड़ी लगती है, जिहड़ी इस दुष्ट ते भी लगी है जां होर भी कईआं ते लगती है, उस धारा नूं रीडिफाइन नहीं किया जा रहा, साडे भारत दे विच उहनूं रीडिफाइन नहीं किया जा रहा, पाकिस्तान वालिआं ने रीडिफाइन कर लिया। उस दिन एडवोकेट साहब दसदे पए सी कि मैं पाकिस्तान गया ते उहनां नूं पुछिआ कि तुहाडे मुल्क दे विच कुरान शरीफ की कदी बेअदबी हुई है, असी नहीं चाहते किसी भी ग्रंथ की बेअदबी हुई, असी नहीं चाहते, सिर्फ जानकारी जानकारी सांझी करने वास्ते गल शेयर कर रहे हैं। संगत जी, सब को मीत हम आपन कीना, हम सबना के साजने, साडे गुरु ग्रंथ साहब महाराज का सानू उपदेश है, ते जिहड़ी मैं गल सांझी कर रहा ना संगत जी, वह कहिंदे कि दो वारी, सिर्फ दो वारी ये घटना वापरी, एक वारी शायद 47 च ते एक वारी बाद दे विच किते वापरी है, क्यों? क्योंकि खौफ है, डर है कि अगलिया ने मौके ते ही सजाए मौत है, पैगंबर साहब के खिलाफ कोई ऐसी हिमाकत कर दे, पवित्र कुरान शरीफ के खिलाफ कोई ऐसी हिमाकत कर दे, सजाए मौत है।